ਕੀਤੀ, ਅਸੀਂ ਆਪਣੀ ਮਾਂ ਦੀ ਬੜੀ ਸੇਵਾ ਕੀਤੀ, ਕਿਉਂਕਿ ਜਿਹੜੀ ਮਾਂ ਨਾ, ਮਾਂ ਰੱਬ ਦਾ ਦੂਜਾ ਰੂਪ ਆ। ਮੈਂ ਕਿਉਂ ਕਹਿੰਦਾ, ਗੁੱਜੇ ਪੀਰੀਏ ਵਾਂਗੂ ਵੇ ਸੇਵਾ ਕਰ ਲੈ ਮਾਪਿਆਂ ਦੀ, ਮੈਂ ਲਲਕਾਰ ਕੇ ਕਹਿੰਦਾ ਮੈਂ ਖਿੱਚ, ਕਿਉਂਕਿ ਜਦੋਂ ਕੋਈ ਗੱਲ ਕਰਦਾ ਨਾ ਲੋਕੀ ਕਹਿੰਦੇ ਪਹਿਲਾਂ ਆਪਣੀ ਪੀੜ੍ਹੀ ਥੱਲੇ ਸੋਟਾ ਮਾਰ ਵੀ ਤੂੰ ਸਹੀ ਹੈ, ਪਰ ਮੈਂ ਆਪਣੀ ਪੀੜ੍ਹੀ ਥੱਲੇ ਸੋਟਾ ਮਾਰ ਕੇ ਗਾ ਰਿਹਾ ਕਿ ਭਾਵੇਂ ਗੁੱਜੇ ਪੀਰ ਜਾ ਕੇ ਪੁੱਛੋ ਵੀ ਸਾਡੀ ਮਾਤਾ ਪਿਆਰ ਕਿੰਨਾ ਲੈ ਕੇ ਗਈ, ਸਾਡਾ ਪਿਓ ਪਿਆਰ ਕਿੰਨਾ ਲੈ ਕੇ ਗਿਆ। ਮੈਂ ਬੱਚਿਆਂ ਨੂੰ ਬੇਨਤੀ ਕਰਦਾ, 2002 'ਚ ਮੈਂ ਐਡਾ ਹਾਂ ਜਿੱਡਾ ਆਉਣਿਆ, ਅਤੇ 2002 ਦੇ ਵਿੱਚ ਮੇਰੇ ਡੈਡੀ ਜੀ ਜਥੇਦਾਰ ਕਸ਼ਮੀਰ ਸਿੰਘ ਗੁੱਜਾ ਪੀਰ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਪ੍ਰਧਾਨ ਸੀ ਸਰਕਲ ਅਜਨਾਲੇ ਦੇ, ਅਤੇ ਇੰਨੇ ਕੌੜੇ ਸੁਭਾਅ ਦੇ, 2002 ਦੇ ਵਿੱਚ ਉਹਨਾਂ ਦੀ ਡੈਥ ਹੋਈ, ਅਤੇ 2002 ਤੱਕ ਅਸੀਂ ਜੇ ਕਿਤੇ ਖੜ੍ਹੇ ਹਾਂ ਨਾ ਕਿਤੇ ਬੰਦਿਆਂ 'ਚ ਕੋਈ ਗਲਤ ਗੱਲ ਕਰਤੀ ਸਾਡੇ ਬੂਥੇ ਦੇ ਚਪੇੜਾਂ ਗਾਲਾਂ, ਚੁੱਪ ਕਰਕੇ ਘਰ ਆ ਜਾਣਾ, ਬੋਲਣਾ ਨਹੀਂ ਅੱਗੋਂ, ਉਹ ਵੀ ਟੌਰ ਨਾਲ ਜ਼ਿੰਦਗੀ ਜੀ ਕੇ ਗਏ, ਕਿਉਂਕਿ ਹਾਲਾਤ ਇਹਨਾਂ ਦਾ ਹਾਲਾਤ ਬੋਲੀ ਨਹੀਂ ਉਹਨਾਂ ਦੇ ਅੱਗੋਂ, ਅਤੇ ਮਾਂ ਸਾਡੀ ਸਾਡਾ ਪਿਆਰ ਲੈ ਕੇ ਗਈ। ਇਸ ਵਾਸਤੇ ਅਸੀਂ ਇੱਦਾਂ ਦੀਆਂ ਚੀਜ਼ਾਂ ਗਾਉਂਦੇ ਹਾਂ ਕਿਉਂਕਿ ਸਾਡੀ ਪੀੜ੍ਹੀ ਬਿਲਕੁਲ ਸਾਫ਼ ਆ। ਸੁਣਿਓ, ਹੁਣ ਤੁਹਾਨੂੰ ਮਾੜਾ ਜਿਹਾ ਤੁਹਾਡਾ ਮੂਡ ਚੇਂਜ ਕਰਦੇ ਹਾਂ ਜੀ, ਸੁਣਿਓ। ਉਹ ਭਾਈਆਂ ਵਿੱਚ ਪੈ ਜਾਵੇ ਵੰਡ ਕਰਦੀ, ਗਿੱਦੜਾਂ ਤੋਂ ਸ਼ੇਰ ਜਦੋਂ ਜਾਵੇ ਡਰਦੀ, ਭਾਈਆਂ ਵਿੱਚ ਪੈ ਜਾਵੇ ਵੰਡ ਕਰਦੀ, ਗਿੱਦੜਾਂ ਤੋਂ ਸ਼ੇਰ ਜਦੋਂ ਜਾਵੇ ਡਰਦੀ, ਧੀ ਰੱਖੇ ਨਾ ਖਿਆਲ ਜੇ ਪਿਓ ਦੀ ਪੱਗ ਦਾ, ਕਿੰਨੇ ਬਣ ਜਾਂਦੇ ਨੇ, ਕਿੰਨੇ ਬਣ ਜਾਂਦੇ ਨੇ ਤਮਾਸ਼ਾ ਜਗਦਾ, ਕਿੰਨੇ ਬਣ ਜਾਂਦੇ ਨੇ ਤਮਾਸ਼ਾ ਜਗਦਾ, ਕਿੰਨੇ ਬਣ ਜਾਂਦੇ ਨੇ ਤਮਾਸ਼ਾ ਜਗਦਾ। ਜਦੋਂ ਘੜ ਪੈ ਜਾਵੇ ਕੱਚਾ ਜੇ ਗਰੀਬ ਦਾ ਮਕਾਨ, ਬੂਹੇ ਅੱਗੇ ਵੈਰੀ ਜਦੋਂ ਘੜ ਪੈ ਜਾਵੇ ਕੱਚਾ ਜੇ ਗਰੀਬ ਦਾ ਮਕਾਨ ਢਹਿ ਜਾਵੇ, ਮੰਗ ਜੇ ਕੋ ਕਿਸੇ ਦੀ ਵਿਆਹ ਕੇ ਲੈ ਜਾਵੇ, ਮੰਗ ਜੇ ਕੋ ਕਿਸੇ ਦੀ ਵਿਆਹ ਕੇ ਲੈ ਜਾਵੇ, ਉਦੋਂ ਬੜਾ ਬੰਦੇ ਨੂੰ ਜੇ ਦੁੱਖ ਲੱਗਦਾ, ਸਿਰ ਚੜਦੀ ਨੂੰ ਜਦੋਂ ਸੱਸ ਨਾਲ ਹੋਵੇ ਲੜਦੀ, ਮੇਰੀਆਂ ਭੈਣਾਂ ਬੈਠੇ, ਮੇਰੇ ਵੀਰ ਵੀ ਬੈਠੇ ਆ, ਬੰਦੇ ਤੇ ਜਨਾਨੀ ਜਦੋਂ ਸਿਰ ਚੜਦੀ ਕਦੋਂ ਚੜਦੀ ਆ,
ਜਦੋਂ ਅਸੀਂ ਵਿਆਹ ਕੇ ਲੈ ਕੇ ਉਹਨੇ ਪਹਿਲੇ ਦਿਨ ਜਿੱਥੇ ਰੱਖ ਲਓ ਉੱਥੇ ਟਿਕਾ ਦਿਓ, ਜਿੱਦਾਂ ਟਿਕਾਉਣਾ ਉੱਥੇ ਟਿਕਾ ਦਿਓ। ਜੇ ਮਾੜੇ ਮੁੜ ਕੇ ਤੇ ਢਿੱਲੇ ਪੈ ਗਏ ਤੇ ਸਾਰੀ ਉਮਰ ਮੁੜ ਕੇ ਨਹੀਂ ਉੱਠਣ ਦੇਣਾ। ਸਾਡੇ ਪਿੰਡ ਨਾ ਇੱਕ ਮੁੰਡੇ ਦਾ ਵਿਆਹ ਹੋ ਗਿਆ, ਉਹਦੀ ਘਰ ਦੀ ਆਈ, ਦੋਵੇਂ ਜੀ ਬੈਠੇ ਮੰਜੀ ਤੇ, ਉਹ ਗੱਲਾਂ ਕਰਦਿਆਂ ਕਰਦਿਆਂ ਉਹਦੀ ਘਰ ਦੀ ਨੇ ਮਾੜਾ ਜਿਹਾ ਪੱਟ ਤੇ ਐਂ ਕਰਤਾ ਤੇ ਹੱਸਣ ਡਿਆ ਪਿਆ। ਤੇ ਪੰਜ ਚਾਰ ਦਿਨ ਨੰਗੇ ਫਿਰ ਇਕੱਠੇ ਬੈਠੇ ਮੰਜੀ ਤੇ, ਗੱਲਾਂ ਗੱਲਾਂ ਜਿਹਨੂੰ ਮੈਂ ਮੋਢੇ ਤੇ ਐਂ ਜ਼ੋਰ ਦੀ ਕਰਤਾ ਇੱਦਾਂ, ਫਿਰ ਹੱਸ ਪਿਆ। ਥੋੜ੍ਹੇ ਕੁ ਦਿਨਾਂ ਬਾਅਦ ਉਹਨਾਂ ਦੀ ਕਿਤੇ ਗਰਮੋ ਗਰਮੀ ਹੋ ਗਈ ਆਪੋ ਜੀ ਦੋਵਾਂ ਜੀਆਂ ਦੀ, ਉਹਨੇ ਮਾਰੀ ਬੂਥੇ ਦੇ ਚਪੇੜ ਇੱਥੋਂ ਲਿਆ ਕੇ ਤੇ ਫਿਰ ਉਹਨੇ ਵਿਹੜੇ 'ਚ ਲੰਮੀ ਪਾ ਲਈ, ਕੁੱਟਣ ਡਿਆ ਪਿਆ। ਆਂਦਾ ਕਹਿ ਵੀ ਗਾਂ ਤੂੰ ਇੱਦਾਂ ਨਹੀਂ ਕਰੂੰ, ਆਂਦੀ ਕਰੂੰ ਕਰੂੰ ਇੱਦਾਂ ਹੀ ਮਾਰੂੰ। ਆਂਦਾ ਕਿਉਂ? ਆਂਦੀ ਪਹਿਲੇ ਦਿਨ 'ਚ ਤੇਰੇ ਪੱਟ 'ਤੇ ਹੱਥ ਮਾਰਿਆ ਉਦੋਂ ਡੱਕਦੇ ਨੂੰ ਨਾ, ਅਤੇ ਮੈਂ ਡਰ ਜਾਣਾ ਸੀ ਵੀ ਇਹ ਕੌੜਾ, ਅਤੇ ਮੋਢੇ 'ਤੇ ਮਾਰਿਆ ਤੂੰ ਕੂਇਆ ਨਹੀਂ, ਪੱਟ 'ਤੇ ਮਾਰਿਆ ਹੁਣ ਤੇਰੇ ਮੂੰਹ 'ਤੇ ਮਾਰੀ ਆ ਹੁਣ ਕੂਇਆ, ਇਹ ਇੱਦਾਂ ਹੀ ਵੱਜਣੀਆਂ ਨੇ ਸੁਣਿਓ। ਹਾਂਜੀ ਜਨਾਨੀ ਜਦੋਂ ਸਿਰ ਚੜ੍ਹਦੀ ਨੂੰ ਜਦੋਂ ਸੱਸ ਨਾਲ ਹੋਵੇ ਲੜਦੀ, ਹੁਣ ਹੁਣ ਸਾਲਿਓ ਸੁਣ ਲਓ ਮੇਰੀ, ਹੁਣ ਬੰਦੇ ਦੇ ਜਨਾਨੀ ਜਦੋਂ ਸਿਰ ਚੜ੍ਹਦੀ ਨੂੰ ਜਦੋਂ ਸੱਸ ਨਾਲ ਹੋਵੇ ਲੜਦੀ, ਗੁੱਸੇ ਵਿੱਚ ਆ ਕੇ ਜਦੋਂ ਗੁੱਤ ਫੜਦੀ ਸੱਸ ਦੀ, ਤੇ ਜਦੋਂ ਨੂੰ ਆਈ ਆ ਤੇ ਸੱਸ ਹੋਵੇ ਕਿਤੇ ਖਾੜਕੂ ਸੁਭਾਅ ਦੀ ਗਰਮ, ਤੇ ਪਾਣੀ ਵਾਰਦੇ ਦੋ ਕਦੀ ਟੇਢ ਜੇ ਡੇ ਲਿਆ ਨਾ ਵੇਖੇ ਨਾ, ਉਹਨੇ ਚਾਲੂ ਹੋ ਜਾਣਾ ਵੀ ਸੱਸ ਮੇਰੀ ਖਤਰਨਾਕ ਆ, ਉਹਨੇ ਪੈਰ ਧੋ ਦੋ ਪੀਣੇ ਉਹਦੇ, ਤੇ ਜੇ ਕਿਤੇ ਹਾਂ ਮੇਰੀ ਨੂੰਹ ਮੇਰੀ ਧੀਆਂ ਵਰਗੀ ਮੇਰੀ ਫਲਾਣ ਮੇਰੀ ਢੀਂਗ ਮੇਰੀ ਇੱਦਾਂ ਲਾੜ ਕਰਨੇ ਆ ਤੇ ਫਿਰ ਮੁੜ ਕੇ ਕੰਮ ਖਰਾਬ ਹੁੰਦਾ, ਸੁਣਿਓ। ਹਾਂਜੀ ਬੰਦੇ ਦੀ ਜਨਾਨੀ ਜਦੋਂ ਸਿਰ ਚੜ੍ਹਦੀ ਜਦੋਂ ਸੱਸ ਨਾਲ ਹੋਵੇ ਲੜਦੀ, ਉਸੇ ਵਿੱਚ ਆ ਕੇ ਜਦੋਂ ਗੁੱਤ ਫੜਦੀ, ਉਸੇ ਵਿੱਚ ਆ ਕੇ ਜਦੋਂ ਗੁੱਤ ਫੜਦੀ, ਵੇਖਣ ਨਜ਼ਾਰਾ ਲੋਕੀ ਲੱਗੀ ਅੱਗ ਦਾ। ਜਾਰ ਚੋਤ ਜੋ ਸੰਬੰਧੀ ਹੁੰਦੇ ਨੇ ਝੂਠ ਦੀ ਰਵਿੰਦਰ ਆਇਓ ਮੰਡੀ ਹੁੰਦੇ ਨੇ, ਅੱਗ ਜੋਰ ਸਾਧ ਜੋ ਪਖੰਡੀ ਹੁੰਦੇ ਨੇ ਝੂਠ ਦੀ ਰਵਿੰਦਰ ਆਇਓ ਮੰਡੀ ਹੁੰਦੇ ਨੇ, ਵੱਜਦੀਆਂ ਵਿੱਚ ਪੈਂਦੇ ਡੰਡੀ ਹੁੰਦੇ ਨੇ, ਵੱਜਦੀਆਂ ਵਿੱਚ ਪੈਂਦੇ ਡੰਡੀ ਹੁੰਦੇ ਨੇ, ਭੱਜੇ ਦਾਂਦਿਆਂ ਨੂੰ ਨਹੀਂ ਜੇ ਰਾਹ ਲੱਭਦਾ।